दर्शकों, करतारपुर कोरीडोर भावें पिछले साल 9 नवंबर नूं दोनों सरकारां विचाले फॉर्मली इनोग्रेट होया हैगा, पर इहदे पिछले कई सालां दीआं जिहड़ीआं मुशक्कतां हैगीआं, अरदासां भी तुहानूं पता हैगा 72 साल तो हो रहीआं हैगीआं। इह जिहड़ी फोटो देख रहे हो तुसीं, इह रिटायर्ड BSF दे डिप्टी कमांडेंट कश्मीर सिंह संधू साहब दी हैगी आ। इन्हां दा बहुत वड्डा कॉन्ट्रीब्यूशन हैगा करतारपुर कोरीडोर की जिहड़ी प्रिलिमिनरी फेज, मतलब जदों ये पूरा तुसीं बनवर बनना सी ते इहदे ते टैलीस्कोप जां दूरबीना लगनियां सी, वो एक बहुत इंपॉर्टेंट फेज सी। उस वेले इन्हां ने दस्या हैगा पूरे ये जिहड़ा बिल्कुल तुसीं देख रहे हो ये बॉर्डर हैगा, ये बिल्कुल इत्थों समझो 2-3 फुट ते लैफ्ट साइड ते इधर वो वन ते जिहड़ियां टैलीस्कोप लगियां हैगियां, राइट हैंड साइड ते गुरुद्वारा करतारपुर साहिब जो पाकिस्तान विच हैगा वो टैलीस्कोप राही बहुत शानदार दिसदे हैगे। पर एक रुकावट आउंदी सी जो इन्हां ने दस्या हैगा कि पाकिस्तान वाली साइड ते अराउंड 4 किलोमीटर काफ़ी जंगल सी, दरख्त बहुत सी, जिहदे विच इन्हां ने जदों पाकिस्तानी रेंजर नूं बेनती कीती तां उह वी मन गए, उन्होंने मन ली इन्हां दी गल। इस संबंधी असी डिटेल विच उन्हां नाल गलबात कीती, उह कहिंदे वी मैनूं बहुत खुशी है वी मैनूं इह सेवा करन दा मौका मिलिआ। दर्शको, हुण असी तुहाडी मुलाकात सरदार कश्मीर सिंह संधू जी नाल करवा रहे हाँ, जो कि डिप्टी कमांडेंट BSF रिटायर होए ने, और करतारपुर कोरीडोर विच इन्हां दी बहुत वड्डी अहमियत हैगी। खास तौर पर दर्शन स्थल जदों डिवेलप होना सी, जदों टैलीस्कोप वगैरह लगनियां सी, उदों इन्हां दी बहुत वड्डी कंट्रीब्यूशन आ। आओ इन्हां दे जबानी सुनते हैगे हाँ। संधू साहब, साडे प्रोग्राम विच बहुत बहुत स्वागत हैगा। थैंक यू जी। ए की कहना चाहुंदे हो साडे दर्शकां नूं करतारपुर कोरीडोर दे प्रोसैस बारे? देखो जी, धन धन गुरु नानक देव महाराज, जो अकाल पुरख खुद इस रूप दे विच दुनिया ते आए, उन्हां दा जो आखिरी समां सी ਉਹ ਕਰਤਾਰਪੁਰ ਸਾਹਿਬ ਜੋ ਕਿ ਪਾਕਿਸਤਾਨ ਦੇ ਵਿੱਚ ਆ, ਜੋ ਆਪਣੇ ਡੇਰਾ ਬਾਬਾ ਨਾਨਕ ਤੋਂ ਜੋ 0 ਲਾਈਨ ਆ, ਉੱਥੋਂ ਤਕਰੀਬਨ 7.4 ਕਿਲੋਮੀਟਰ ਅੱਗੇ ਪਾਕਿਸਤਾਨ ਟੈਰੀਟੋਰੀ ਦੇ ਵਿੱਚ ਗੁਰਦੁਆਰਾ ਸਾਹਿਬ ਮੌਜੂਦ ਨੇ। ਹਾਂਜੀ, ਜੋ ਆਪਣਾ ਡੇਰਾ ਬਾਬਾ ਨਾਨਕ ਦੇ ਅੱਗੇ 0 ਲਾਈਨ ਆ, ਉੱਥੋਂ ਸਿਰਫ 100 ਮੀਟਰ ਆਪਣੀ ਤਰਫ ਹਿੰਦੁਸਤਾਨ ਦੀ ਟੈਰੀਟੋਰੀ ਦੇ ਵਿੱਚ ਜੋ ਆ ਇਹ ਦਰਸ਼ਨ ਸਥਲ ਤਿਆਰ ਕੀਤਾ ਗਿਆ। ਹਾਂਜੀ, ਇਹ ਅਸਲ 'ਚ ਇਸ ਤਰ੍ਹਾਂ ਕਿ ਪਰਮਾਤਮਾ ਦੇ ਹੁਕਮ ਨਾਲ ਹੀ ਸਭ ਕੁਝ ਹੁੰਦਾ, ਮੈਂ ਤੇ ਕੌਣ ਆ, ਮੈਂ ਤੇ ਉਹਦੇ ਦਰ ਦਾ ਕੂਕਰ ਆ। ਹਾਂਜੀ, ਇਹ ਸੇਵਾ ਅਕਾਲ ਪੁਰਖ ਨੇ ਸੇਵਕ ਨੂੰ ਬਖਸ਼ੀ। ਹਾਂਜੀ, ਔਰ ਇਹਦੇ ਵਿੱਚ ਸਾਰੇ ਅਫਸਰਾਂ ਨੇ ਵੀ ਮੇਰਾ ਕਾਫੀ ਸਾਥ ਦਿੱਤਾ, ਜਦੋਂ ਕਿ ਸੇਵਕ ਇਸ ਰੈਂਕ 'ਚ ਹੋ ਕੇ ਫੋਰਸ ਦੇ ਵਿੱਚ ਹੋ ਕੇ ਕੋਈ ਵੀ ਕਾਰ ਸੇਵਾ ਜਾਂ ਇਹੋ ਜਿਹੀ ਸੇਵਾ ਨਹੀਂ ਕਰ ਸਕਦਾ, ਕਿਉਂਕਿ ਸਰਵਿਸ ਨੂੰ ਤੁਹਾਨੂੰ ਪਤਾ ਹੀ ਆ ਕਈ ਜਗ੍ਹਾ ਤੋਂ ਖਤਰਾ ਹੁੰਦਾ ਆ। ਹਾਂਜੀ ਹਾਂਜੀ, ਲੇਕਿਨ ਸਾਡੇ ਇੱਕ DIGSS ਸੰਧੂ ਸਾਹਿਬ ਸੀ ਅੰਮ੍ਰਿਤਸਰ ਦੇ, ਉਸ ਟਾਈਮ ਗੁਰਦਾਸਪੁਰ ਹੋਇਆ ਕਰਦੇ ਸੀ। ਹਾਂਜੀ, ਅਤੇ ਇੱਥੇ IG ਸਾਹਿਬ ਸੀ, ਉਹ ਵੀ ਉਹਨਾਂ ਨੇ ਬੜੀ ਸਾਡੇ 'ਤੇ ਕਿਰਪਾ ਰਹੀ, ਜਿਹਦੇ ਕਰਕੇ ਉਹ ਸੇਵਾ ਜਿਹੜੀ ਸੀ ਜਿਸ ਤਰ੍ਹਾਂ ਪਰਮਾਤਮਾ ਦਾ ਹੁਕਮ ਹੋਇਆ, ਹਾਂਜੀ, ਜੋ ਵੀ ਦਿਲ 'ਚ ਆਇਆ ਜਿਸ ਤਰ੍ਹਾਂ ਆਇਆ, ਉਸ ਤਰ੍ਹਾਂ ਕਾਰ ਸੇਵਾ ਛੋਟੀ ਜਿਹੀ ਚੀਜ਼ ਤੋਂ ਸ਼ੁਰੂ ਕੀਤੀ। ਹਾਂਜੀ, BSF ਦੇ ਜਵਾਨਾਂ ਨੇ ਹੀ ਪਹਿਲਾਂ ਨਾਲ ਥੋੜ੍ਹੀ ਜਿਹੀ ਹਿੰਮਤ ਕੀਤੀ, ਉਹ ਤੋਂ ਬਾਅਦ ਜਦੋਂ ਸਾਰੀ ਦੁਨੀਆਂ ਤੋਂ ਲਾਗੇ ਪਤਾ ਲੱਗ ਗਿਆ, ਸਾਰੀ ਜਨਤਾ ਟੁੱਟ ਕੇ ਪੈ ਗਈ ਕਿ ਬਈ ਇਹ ਤੇ ਹੋਣਾ ਚਾਹੀਦਾ। ਦੁਨੀਆਂ ਟਰਾਲੀਆਂ ਟਰੈਕਟਰ ਲੈ ਕੇ ਸਭ ਆ ਗਏ, ਲੋਕਾਂ ਦਾ ਜੋਸ਼ ਵੇਖਿਆ, ਇੰਨਾ ਜੋਸ਼ ਕਿ ਲੋਕ ਇਹ ਕਹਿਣ ਲੱਗੇ ਕਿ ਜੋ ਲੈਣਾ ਜੇ ਲੈ ਲਓ। ਉੱਥੇ ਲੋਕਾਂ ਨੇ ਮੈਨੂੰ ਮੁਫ਼ਤ ਜ਼ਮੀਨ ਵੀ ਦੇ ਦਿੱਤੀ, ਈਵਨ ਜੋ ਡੇਰਾ ਬਾਬਾ ਨਾਨਕ ਤੋਂ 0 ਲਾਈਨ ਤੱਕ ਸੜਕ ਸੀ ਉਹ ਵੀ ਸੰਗਤਾਂ ਨੇ
बड़े बड़े दानी अगे आ गए, उन्होंने वो सड़क भी डबल बनाती, अच्छा। गेट बनाते, लोग सेवा वास्ते कहन, मैं क्या जी पैसे नू हाथ ते लाउणा नहीं गा। हाँ जी। जो सेवक नू हुकमिया सेवा करनी आ, जेड़ा करना चाहुंदा अरदास कर देने आ, ते तुसी ओ काम कर दियो, ते आपे पेमेंट करो, आपे सब कुछ करो। हाँ जी। तो इसे तरीके नाल ये चलदा रहा, किसी ने कैंटीन बनाती, अच्छा। किसी ने कुछ बनाता। हाँ। उथे बाबा जी ने एक अपने इसे सोडी वास्ते विचों भी ते उन्हां ने भी काफी मदद की थी। हाँ, बाकी सब तो ज्यादा उस इलाके की संगत ने, अच्छा जी। ते BSF दे जवान ऑल ऑल रैंक्स ने, हाँ जी, बहुत ज्यादा मदद की थी, जिदे करके वो दर्शन स्थल बनिया। अच्छा। और वे जमीन तो तकरीबन उदो 20-25 फुट उच्चा बना के उसी नूं ही चौड़ा करके ओहदे उत्ते सारा कुछ किया गया, फिर बड़ा सोहना दर्शन स्थल बना के फिर डिपार्टमेंट वालों उत्थे दूरबीना लगाईआं गईआं, फिर पाकिस्तान जिहड़ी फोर्स सी उहनूं अप्रोच कीता गया कि जिहड़ा जंगल आ कटवाया जावे। वाह वाह। मीटिंग करके अच्छा, उदो मतलब तुसीं जदों दूरबीन राहीं नहीं देख सकदे होणे गुरुद्वारा साहिब, जंगल विच बड़े दरख्त आउंदे सी, फिर उहनां ने बड़ा वो बड़े कोऑपरेटिव निकले अफसर, पाकिस्तान दे अधिकारी रेंजर, उहनां ने फिर मिल मिला के अपने डिपार्टमेंट नाल गुरु नानक स्थल तक 4.5 किलोमीटर 7.4 किलोमीटर तक वो जिहड़ा जंगल कटवाए, जंगल सी कटवाते, इहनां वो जिहड़ी संगत आउंदी सी ईजली वो गुरुद्वारा साहिब नूं देख सकती सी। इस तरह उत्थे वड्डे घल्लूघर उदों बाबा जी ने जिहड़े अज सेवा करदे ने उत्थे, वह भी आउण लग पे, वह भी खंड पाठ हर मस्या वाले दिन चौथ वाले दिन कराउण लग पे, और वह भी लंगर लगाउंदे रहे उत्थे, अरदासां हुंदियां रहियां, ते आखिर उह दिन आया जिदन ये बिल्कुल बहुत अच्छे तरीके से तैयार हो गया। इहदे च सब तों वड्डी देण उस इलाके की संगत, लागे जिन्ने सरपंच सी इलाके दे पूरे ही, उन्हां ने पंचा ने बड़ी मदद कीती, कोई आदमी पिछे नहीं हटिया इस गल तों। अज भी मैं सेवक माड़ी जी भी आवाज उठाए कुछ भी, ते दुनिया ये कहिंदी सी कि अगर जनाब ये बन जाए ते तुसी दसो जिन्नी मर्जी जमीन जिन्ना जो कुछ आओ अहीं उत्थों तक सड़क बना दिंदे आ। इन्हां लोकां दे विच हौसला अफजाई वेखी, इस चीज नूं वेख के थोड़ा दिल वी वधिया, अफसरां मेरिया ने सीनियरां ने काफी साथ दिता, जिहदे करके वो जिहड़ा नेपरे चढ़िया उहदा रिजल्ट अज की निकलिया कि मुड़ के आस्ता आस्ता उत्थों दे इक सरपंच सी लखा सिंह, उहने विचारे ने कोई मुफ्त जमीनां दे जिन्ने जिधर नूं लैणी आ लै लो, मेहरबानी बड़ी वड्डी होई कि उथे जिवे अज तुसी मिठाई बाहर 300 रुपए नूं लै रहे हो, ते ओह मिठाई उसे 200 रुपए दी, मतलब सिर्फ 2% ही रखिया ता कि कप प्लेटा जो टूटिया हो सकन, ते तुसी कह सकते हो सब तो सस्ती हर एक चीज चाह तो लेके मिठाइया तक, मतलब सिविलियन लोकी भी उत्थे आ सकते थे। मैं क्या जी बड़े सारा सिविलियन शाम नूं क्योंकि बार्डर तो ਬਾਰਡਰ ਦੇ ਉੱਤੇ ਸੀ, ਤੇ ਕਮ ਸੇ ਕਮ 5 ਵਜੇ ਤੱਕ ਜੋ BSF ਦੀ ਲਾਗੇ ਪੋਸਟ ਸੀ ਉਹ ਇਜਾਜ਼ਤ ਦੇ ਦਿੰਦੀ ਸੀ 10 ਵਜੇ ਤੋਂ ਬਾਅਦ 5 ਵਜੇ ਤੋਂ ਪਹਿਲਾਂ, ਤੇ ਸੰਗਤਾਂ ਆਮ ਜਾਂਦੀਆਂ ਸੀ, ਬਹੁਤ ਜ਼ਿਆਦਾ ਸੰਗਤ ਜਿਵੇਂ 24 ਘੰਟੇ ਉੱਥੇ ਰਸ਼ ਹੀ ਰਹਿੰਦਾ ਸੀ, ਤੇ ਸਗੋਂ ਕਾਫੀ ਬੜੇ ਅਹਿਮ ਡਿਊਟੀ BSF ਦੇ ਮੁਲਾਜ਼ਮਾਂ ਨੇ ਜੋ ਵੀ ਉੱਥੇ ਕੰਪਨੀ ਕਮਾਂਡਰ ਰਹੇ ਨੇ ਸਾਰਿਆਂ ਨੇ ਬੜੀਆਂ ਸੋਹਣੀਆਂ ਡਿਊਟੀਆਂ ਨਿਭਾਈਆਂ, ਤੇ ਸੰਗਤ ਨੂੰ ਦਰਸ਼ਨ ਕਰਾਉਂਦੇ ਰਹੇ। ਐਜ ਏ ਰਿਜ਼ਲਟ ਇਹ ਪੋਲੀਟੀਕਲ ਤੌਰ ਤੇ ਵੀ ਗੌਰਮੈਂਟ ਨੂੰ ਵੀ ਪਹੁੰਚ ਗਈ ਗੱਲ ਕਿ ਬਈ ਇਹਨੂੰ ਤਾਂ ਜਿਹੜਾ ਹੈ ਇਹ ਬਣਾਇਆ ਜਾਵੇ, ਇਹ ਲਾਂਘਾ ਦਿੱਤਾ ਜਾਵੇ, ਕਿਉਂਕਿ ਗੁਰੂ ਨਾਨਕ ਮਹਾਰਾਜ ਇੱਕ ਐਸੇ ਹੋਏ ਆਏ ਹਨ, ਅਕਾਲ ਪੁਰਖ ਖੁਦ ਆਏ ਹਨ, ਉਹ ਸਾਰੇ ਕੌਮਾਂ ਦੇ ਸਾਂਝੇ ਸੀ, ਚਾਹੇ ਹਿੰਦੂ ਹੋਏ, ਮੁਸਲਮਾਨ ਹੋਏ, ਸਿੱਖ ਹੋਏ, ਈਸਾਈ ਹੋਏ, ਮਤਲਬ ਉਹ ਇਨਸਾਨ ਦੇ ਤੌਰ ਤੇ ਪਰਮਾਤਮਾ ਜਿਹੜਾ ਆ ਉਹ ਸਭ ਨੂੰ ਮੰਨਦਾ ਸੀ, ਧਰਮ ਤੇ ਸਾਡੇ ਲੋਕਾਂ ਦੇ ਬਣਾਏ ਆ, ਅਕਾਲ ਪੁਰਖ ਮੇਰੇ ਤੇ ਨਹੀਂ ਬਣਾਏ, ਇਹਦੇ ਵਿੱਚ ਹਿੰਦੂ ਸਿੰਘਾਂ ਨੇ ਵੀ, ਦੂਜੇ ਸਿੰਘਾਂ ਨੇ, ਕ੍ਰਿਸ਼ਨ ਸਿੰਘ, ਸਾਰਿਆਂ ਨੇ ਬੜੀ ਮਦਦ ਕੀਤੀ, ਕੋਈ ਸ਼ੱਕ ਨਹੀਂ, ਕਿਸੇ ਨੇ ਵੇਖਿਆ ਨਹੀਂ ਪਿੱਛਾ ਮੁੜ ਕੇ, ਕਿਉਂਕਿ ਅੱਜ ਅਗਰ ਆਪ ਦੇਖੋ ਇਤਿਹਾਸ ਵੀ ਆ, ਅੱਜ ਮੁਸਲਿਮ ਵੀ ਬਹੁਤ ਗੁਰੂ ਨਾਨਕ ਸ਼ਰਧਾਲੂ, ਅੱਜ ਹਿੰਦੁਸਤਾਨ ਵੀ ਆ, ਤੇ ਸਾਰਾ ਟਿਕਿਆ ਹੀ ਗੁਰੂਆਂ ਦੇ ਸਿਰ ਤੇ ਆ, ਆਪ ਕੋ ਪਤਾ ਹੀ ਹੈ ਗੁਰੂ ਤੇਗ ਬਹਾਦਰ ਮਹਾਰਾਜ ਨੇ ਕੀ ਕੀਤਾ, ਤੇ ਗੁਰੂ ਨਾਨਕ ਦਾ ਹੀ ਰੂਪ ਸੀ ਨਾ ਸਾਰੇ, ਜਿਹਨਾਂ ਦੇ ਕਰਕੇ ਅੱਜ ਅਸੀਂ ਮੁਗਲ ਸ਼ਾਸਨ ਤੋਂ ਬਚੇ ਹਾਂ, ਤੇ ਇਹ ਇਸ ਕਰਕੇ ਵੀ ਇਸ ਲਾਂਘੇ ਦਾ ਇਸ ਦੁਨੀਆਂ ਦੇ ਸਾਰੇ ਧਰਮਾਂ ਨਾਲ ਬਹੁਤ ਪਿਆਰ ਆ, ਕਿ ਸਾਡਾ ਸਾਰਾ ਜੋ ਅੱਜ ਕਾਇਮ ਹੈ ਧਰਮ ਜਿੰਨੇ ਵੀ ਆ, ਤੇ ਇਹਨਾਂ ਗੁਰੂਆਂ ਦੇ ਖਾਤਰ ਮੇਰੇ ਖਿਆਲ ਦੇ ਵਿੱਚ ਤੇ ਬੜੀ ਵੱਡੀ ਦੇਣ ਆ, ਤੇ ਜਿਹਦੇ ਕਰਕੇ ਸਾਡੇ ਮੇਰੇ ਵੀ ਦਿਲ 'ਚ ਆਇਆ ਕਿ ਜੋ ਮਹਾਰਾਜ ਦਾ ਹੁਕਮ ਇਹਨੂੰ ਪੂਰਾ ਕੀਤਾ ਜਾਵੇ, ਸੋ ਤਨੋ ਮਨੋ ਮੈਂ
हर वक्त 3 साल लगभग लगाए प्रोजेक्ट नू पूरा करने वास्ते। गवर्नमेंट नू भी अप्रोच करते रहे, हर जगह तो अप्रोच होंदी जी। सरकार वालों भी कदी कोई रुकावट नहीं आई? नहीं, सरकार वालों भी कदी कोई रुकावट नहीं आई, सगो हुण आके गवर्नमेंट ने इन अंडरटेक कर लिया। अंडरटेक करके जो सपना सी अकाल पुरख ने पूरा कर दिता। ये दिल च सी कि किसे वक्त खुले, अज महाराज ने गवर्नमेंट दे उते कृपा कीती आ। गवर्नमेंट ने करतारपुर साहिब शानदार सड़कां बनातियां ने, शानदार उते आप कहिए ते इंतजाम कर दिते ने। और इवन पाकिस्तान साइड दी गवर्नमेंट ने भी बड़ा अहम रोल अदा कीता है, उन्होंने भी उथों तक सड़क पक्की बनाती। जदों के रावी दरिया सेंटर च पैंदा गुरद्वारा साहब अगे आ, मैं तां करतारपुर कोरीडोर राही जा भी आया उथे करतारपुर साहब। हांजी, ते बड़ा सोहना उन्होंने भी अगले बने भी सिस्टम कीता। तो एक सारे धर्मां ते गुरु घर दे दर्शन करना एक बड़ी वड्डी मैं ध्यान बड़ी वड्डी उपलब्धि है, ते होना भी चाहिदा। उहदा कारण आ कि ओह घर ते मेरे ख्याल ते सारिया धर्मां दा ही सांझा आ। अज गुरु रामदास जाओ सिख तुहानूं घट मिलणगे, बाकी कौमां बहुत ज्यादा जांदियां ने। ते मैं ते इक ही कहूंगा कि सारे धर्म साडे अपने बणाए आ, सानूं इहनां नूं छड्ड के एक लाइन ते आउणा चाहीदा और एक इंसान दे रूप दे विच एक दूजे नूं वेख के इहनां चीजां तों इहनां गुरु धामां तों कोई सानू सीखना चाहिए। एक संधु साहब मैं क्लैरिफिकेशन चाहना जी, जदों तुसी बाइनोकुलर वो जड़े दूरबीना वगैरह लाउणियां सी लग गई मान लो जी, उदों तुसी दस्या पाकिस्तान साइड ते जंगल हैगा, चलो इंडियन गवर्नमेंट नूं तां तुसी अप्रोच करदे, पाकिस्तानी रेंजर्स तुहाडी गल मन गए भई जो जड़े दरख्त कटणे? ओह इस तरह हुंदा जी, साडी आम तौर ते मीटिंग हुंदी रहिंदी आ। अच्छा, मीटिंग हुंदी रहिंदी क्योंकि उहनां दीआं चौकियां सामणे आ। आहो, हुण मर्दाना ते चौंकी जड़ी आ, उन्होंने गुरु अपने पाकिस्तान ने भी बाले ते मर्दाने दे नां दी चौंकियां के नां दित्ते। उत्थे मर्दाना चौंकी अपने सामने। अपने अफसरां नूं कीती नेचरली दोवां साइडां तों जंगल कटा, साडे सीनियर अफसरां ने भी बड़ा हमायत कीती, उन्हां नूं कीती ते उन्हां ने जंगल इनी गल की। रिक्वेस्ट एक प्राइवेट रिक्वेस्ट सी, ये ऑफिशियली तो है नहीं, एक प्राइवेट सी जी, दिखाई नहीं देंदा, थोड़ी मदद कर दियो। ते उन्हां नूं पता कि संगत आ भाई, वह भी प्यार करते ने महाराज दे घर नूं, ते उन्हां ने माड़ी मूंह चो निकली ते उन्हां ने पिछा मुड़ के नहीं वेख्या। तुहां आम तौर ते पेपरां च वी वेख लिया कि उत्थों महाराज बाबा जी दे उत्थों गुरु नानक महाराज दे ਪੰਜ ਪਿਆਰੇ ਉੱਥੇ ਵੀ ਆਉਂਦੇ ਰਹੇ, ਜੀਰੋ ਲਾਈਨ ਤੇ ਵੀ ਸਰੂਪੇ ਦਿੰਦੇ ਰਹੇ, ਪ੍ਰਸ਼ਾਦ ਬਣਦੇ ਰਹੇ ਨੇ, ਉਹ ਆ ਕੇ ਪ੍ਰਸ਼ਾਦ ਬਣਾ ਕੇ ਲੈ ਕੇ ਆਉਂਦੇ ਰਹੇ ਬਾਬਾ ਜੀ। ਇਹ ਤੇ ਆਮ ਓਪਨ ਗੱਲ ਹੈ ਜੀ, ਤੁਸੀਂ ਪੇਪਰਾਂ ਚ ਵੀ ਦੇਖੀ ਹੋਗੀ ਜਦੋਂ ਇਹ ਸ਼ੁਰੂਆਤ ਕੀਤਾ ਆ, ਤੇ ਬੜੀ ਵੱਡੀ ਚੀਜ਼ ਸੀ। ਚਲੋ ਇਹ ਹੁਣ ਤੁਸੀਂ ਬਾਈਨੋਕਰਲ ਵੀ ਲਗਾ ਤੇ ਦਰਸ਼ਨ ਵੀ ਹੋਣੇ ਸ਼ੁਰੂ ਹੋ ਗਏ, ਹੁਣ ਕਰਤਾਰਪੁਰ ਕੋਰੀਡੋਰ ਪਿਛਲੇ ਸਾਲ ਤੋਂ ਸ਼ੁਰੂ ਹੋ ਗਿਆ, ਸ਼ਰਧਾਲੂ ਵੀ ਜਾਣੇ ਆਉਣੇ ਸ਼ੁਰੂ ਹੋ ਗਏ ਹੈਗੇ, ਅਜੇ ਚਲੋ ਕਰੋਨਾ ਕਰਕੇ ਟੈਂਪਰੇਰਲੀ ਬੰਦ ਹੈਗਾ। ਕਰਤਾਰਪੁਰ ਕੋਰੀਡੋਰ ਦੋਨਾਂ ਦੇਸ਼ਾਂ ਵਿੱਚ ਏਕਤਾ, ਇਤਫਾਕ, ਪ੍ਰੇਮ, ਪਿਆਰ ਕਿੰਨਾ ਕੁ ਵਧਾ ਸਕਦਾ ਹੈਗਾ? ਵੇਖੋ ਜੀ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਗੱਲ ਗੱਲ ਕਰਤੀ ਆ ਕਿ ਇਹ ਤਾਂ ਸਾਡਾ ਉੱਤੋਂ ਹੀ ਲੈ ਲਓ ਤੁਸੀਂ। ਅਸਲ 'ਚ ਹਿੰਦੁਸਤਾਨ ਦੇ ਵਿੱਚ ਕੋਈ ਜ਼ਰੂਰਤ ਹੀ ਨਹੀਂ ਸੀ ਪਾਰਟੀਸ਼ਨ ਦੀ, ਕਿਉਂਕਿ ਅਗਰ ਇੱਥੇ ਵੀ ਤਾਂ ਮੁਸਲਮਾਨ ਰਹਿ ਹੀ ਰਹੇ ਆ, ਅਗਰ ਪਾਕਿਸਤਾਨ 'ਚ ਬਣਨਾ ਸੀ ਤਾਂ ਫਿਰ ਸਾਰੇ ਜਾਓ ਉੱਧਰ ਚਲੇ ਜਾਂਦਾ, ਉੱਧਰ ਹੋ ਜਾਂਦੇ। ਅਤੇ ਜਦੋਂ ਆਪਣੇ ਹਿੰਦੁਸਤਾਨ ਜਿੰਨਾ ਕੁ ਪਾਕਿਸਤਾਨ ਆ, ਉਹ ਤੋਂ ਵੱਧ ਤਾਂ ਆਪਣੇ ਇੰਡੀਆ 'ਚ ਹੀ ਬੈਠੇ ਆ, ਤੇ ਚਲੋ ਥੋੜਾ ਪਤਾ ਫੇਰ ਵੀ ਅਗਰੇ ਬਣ ਗਏ ਨੇ ਪਾਕਿਸਤਾਨ ਦੇ 20-22 ਕਰੋੜ, ਉਹਦੇ ਨਾਲ ਜ਼ਿਆਦਾ ਇੱਧਰ ਇੰਡੀਆ, ਮੈਂ ਤੈਨੂੰ ਕਹਿਣ ਡਿਆ ਆ। ਤੇ ਫਿਰ ਪਾਕਿਸਤਾਨ ਤੇ ਇਹਨਾਂ ਚੀਜ਼ਾਂ ਦਾ, ਇਹਦੇ ਵੱਡਾ ਹਿੰਦੁਸਤਾਨ ਇੱਕ ਹੀ ਨਹੀਂ, ਦੱਸ ਸਕੋ ਪਾਵਰਫੁਲ ਕੰਟਰੀ ਬਣਦਾ ਲੋਕ ਦੁਨੀਆ ਵਿੱਚ, ਦੁਨੀਆ ਪੂਰੇ ਵਰਲਡ ਵਿੱਚ ਸਰਦਾਰੀ ਹੋਣੀ ਸੀ, ਡਰਨਾ ਸੀ ਸਾਰੇ ਨੂੰ ਆਪਸ ਵਿੱਚ ਦੀ ਲੜੀ ਜਾਂਦੇ ਆ, ਹਰ ਚੀਜ਼ ਬੰਦੇ ਨੂੰ ਮਾਰਨਾ ਤੇ ਕਿੱਥੋਂ ਕਿੱਥੋਂ ਤੱਕ ਚੀਜ਼ਾਂ ਬਣ ਗਈਆਂ ਨੇ। ਇਹਨਾਂ ਚੀਜ਼ਾਂ ਦੀ ਅਸਲ 'ਚ ਜ਼ਰੂਰਤ ਨਹੀਂ, ਸ਼ਾਂਤੀ ਨੇ ਇਹੋ ਡਿਵੈਲਪਮੈਂਟ ਤੇ ਪੈਸਾ ਲੱਗਦਾ ਜਿਹੜਾ ਇੰਨਾ ਆਪਾਂ ਖਰਚ ਕਰੀ ਜਾਂਦੇ ਹਥਿਆਰਾਂ ਤੇ, ਡਿਵੈਲਪਮੈਂਟ ਤੇ ਲੱਗਦਾ ਮੇਰੇ ਖਿਆਲ ਦੇ ਵਿੱਚ ਤਾਂ। ਤੇ ਇਹ ਤੇ ਦੋਵਾਂ ਦੇਸ਼ਾਂ ਦੇ ਵਿੱਚ ਮੈਂ ਕਹਿੰਦਾ ਜਿਹੜਾ ਲੰਘ ਆਇਆ ਇਹ ਇੱਕ ਅੱਛੀ ਚੀਜ਼ ਆ, ਲੋਕਾਂ ਨੂੰ ਥੋੜਾ ਜਿਹਾ ਦੋਵਾਂ ਦੇਸ਼ਾਂ ਨੂੰ ਨਜ਼ਦੀਕ ਆਉਂਦਾ ਆ, ਲੇਕਿਨ ਇਹ ਭਾਵਨਾ ਬਣੀ ਰਹੇ ਲਾਂਘੇ ਨੂੰ ਲਿਖੇ ਤੇ ਆਪਸੀ ਦੀ ਮਿਟ ਮਿਟਾਓ ਜਿਹੜੇ ਆ ਖਤਮ ਹੋਣ, ਤੇ ਪਾਕਿਸਤਾਨ ਵੀ ਥੋੜਾ ਆਰਾਮ ਨਾਲ ਚੱਲੇ, ਅਸੀਂ ਵੀ ਉਸ ਤਰ੍ਹਾਂ ਚੱਲੀਏ, ਤਾਂ ਕਿ ਇੱਕ ਦੂਜੇ ਵਾਸਤੇ ਕੋਈ ਧੋਖਾ ਧੜੀ ਵਾਲੀ ਗੱਲ ਵਿੱਚ ਨਾ ਗੱਲ ਕਰੀਏ, ਤੇ ਤਾਂ ਹੀ ਗੱਲ ਸਿਰੇ ਚੜ੍ਹ। ਇੱਕ ਨਿੱਜੀ ਸਵਾਲ ਆ, ਇਹ BSF ਦੇ ਅਫਸਰਾਂ ਬਾਰੇ ਵਿੱਚ ਵਿੱਚ ਕਹਿੰਦੇ ਵੀ ਬੜਾ ਪੈਸਾ ਵੈਸਾ ਹੁੰਦਾ ਹੈਗਾ,
ਕੀ ਤੁਹਾਡਾ ਫੈਮਿਲੀ ਪ੍ਰੋਫਾਈਲ ਕੀ ਆ, ਕਿੰਨੇ ਤੁਹਾਡੇ ਬੱਚੇ ਹੈਗੇ, ਕਿੱਦਾਂ ਦੀ ਨੌਕਰੀ ਤੁਸੀਂ ਕੀਤੀ ਹੈ? ਦੇਖੋ ਜੀ, ਅੱਜ ਇਹਦੇ ਬਾਰੇ ਤੁਸੀਂ ਸਵਾਲ ਕੀਤਾ, ਵੈਸੇ ਮੈਨੂੰ ਇਹਦੇ ਬਾਰੇ ਨਹੀਂ ਬੋਲਣਾ ਚਾਹੀਦਾ, ਫਿਰ ਵੀ ਮੈਂ ਕਹੂੰਗਾ ਅੱਜ ਹਾਂਜੀ ਹਿੰਦੁਸਤਾਨ ਦੇ ਵਿੱਚ ਹਾਂਜੀ ਸਭ ਤੋਂ ਟੌਪ 'ਤੇ ਇਮਾਨਦਾਰ ਫੋਰਸ 'ਤੇ ਮੈਂ ਕਹੂੰਗਾ, ਔਰ ਜੋ ਟਫ ਡਿਊਟੀ ਕਰਦੀ ਆ ਉਹ ਬਾਰਡਰ ਸਿਕਿਉਰਿਟੀ ਫੋਰਸ ਹੈ। ਅੱਛਾ ਜੀ, 24 ਘੰਟੇ? ਅੱਛਾ ਜੀ, ਦੁਨੀਆਂ ਸੁੱਤੀ ਹੁੰਦੀ ਆ, ਜੱਟ ਉਲਟੀ ਹਾਲਣਾ ਖੇਤ ਆ ਜਾਂਦਾ, ਉਹ ਦ੍ਰਿਸ਼ ਰਾਤ ਨੂੰ ਜਾ ਕੇ ਦੇਖੋ, ਜਦੋਂ ਜਵਾਨ ਪੈਰਾਂ ਨਾਲ ਉਹ ਸਿਆਟ ਢਾਉਂਦਾ ਆ, ਫਿਰ ਆਪਣੀ ਗਰਾਊਂਡ ਸ਼ੀਟ ਵਿਛਾਉਂਦਾ ਆ, ਫਿਰ ਉੱਤੇ ਸੌਂਦਾ। ਕਈ ਵਾਰ ਸਰਦੀਆਂ 'ਚ ਇੱਥੋਂ ਤੱਕ ਵਿਗਿਆ ਸੱਪ ਵੀ ਨਾਲ ਹੀ ਸੁਤਾਉਂਦਾ, ਸਵੇਰੇ ਝਾੜੀ ਦਾ ਤਾਂ ਉੱਠ ਕੇ ਤੁਰ ਪੈਂਦਾ। ਇੰਨੀ ਸਖ਼ਤ ਡਿਊਟੀ, ਮੇਰਾ ਖਿਆਲ ਆ ਕੋਈ ਇਮਾਨਦਾਰੀ ਨਾਲ ਕਰਨਾ ਇੱਕ ਬੜਾ ਵੱਡਾ ਪਰਉਪਕਾਰ ਹੈ। ਔਰ ਇਹ ਤਨਖਾਹ ਤਾਂ ਚਲੋ ਗੌਰਮੈਂਟ ਦਿੰਦੀ ਆ, ਲੇਕਿਨ ਡਿਊਟੀ ਬਹੁਤ ਟਫ ਹੈ। ਔਰ ਇਹ ਗੱਲ ਮੈਂ ਕਹੂੰਗਾ, ਜੋ ਆਮ ਲੋਕ ਕਹਿੰਦੇ ਜੀ ਬਾਰਡਰਾਂ ਤੇ ਬੜਾਬਾ, ਸਭ ਬਕਵਾਸ, ਨਥਿੰਗ। ਕੋਈ ਇੱਕ ਅੱਧਾ ਕੇਸ, 100 ਚੋਂ ਮੱਛੀ ਅਗਲ ਪੰਜ ਉਂਗਲਾਂ ਪਰਮਾਤਮਾ ਨੇ ਨਹੀਂ ਬਣਾਈਆਂ ਘੱਟੀਆਂ, ਤੇ ਇੱਕ ਉਂਗਲ ਵੀ ਨੀਵੀਂ ਆ, ਕੋਈ ਉੱਚੀ ਆ, ਕੋਈ ਨੀਵੀਂ ਆ। ਤੇ ਅਗਰ 1000 ਲੱਖ ਆਦਮੀ ਚੋਂ ਕਿਤੇ ਇੱਕ ਕੇਸ ਹੋਇਆ ਆ ਕੋਈ ਇਹੋ ਜਿਹਾ, ਕਿਸੇ ਦੀ ਜ਼ਮੀਰ ਅਗਰ ਗਲਤ ਹੋ ਗਈ ਹੈ ਤਾਂ ਮੈਂ ਕਹਿ ਨਹੀਂ ਸਕਦਾ। ਲੇਕਿਨ ਨਹੀਂ, ਇਹ ਜੋ ਕਹਿੰਦੇ ਨੇ ਪੈਸੇ ਬਾਰੇ ਤੁਸੀਂ ਸਵਾਲ ਕੀਤਾ ਆ, ਇਹ ਹੈਂਡ ਟੂ ਮਾਊਥ ਵਾਲੀ ਗੱਲ ਆ। ਅੱਜ ਅਗਰ ਕੋਈ ਕੰਸਟੇਬਲ ਦਾ ਰੈਂਕ ਹੈ ਉਹਦੇ ਖਰਚੇ ਉਹਨੇ ਕੁ ਨੇ, ਅਗਰ ਕੋਈ DSP ਦਾ ਰੈਂਕ ਹੈ ਉਹਦੇ ਖਰਚੇ ਉਤਰਾ ਨੇ, ਫਿਰ ਪੈਸੇ ਨੂੰ ਅਸੀਂ ਲੋਕ ਪਿਆਰ ਨਹੀਂ, ਮੈਂ ਤੇ ਨਹੀਂ ਕਰਦਾ, ਮੈਂ ਦੂਜਿਆਂ ਦਾ ਨਹੀਂ ਕਹਿ ਸਕਦਾ, ਜਿਹੜੀ ਚੀਜ਼ ਨਾਲ ਹੀ ਨਹੀਂ ਜਾਣੀ ਉਹਨੂੰ ਪਿਆਰ ਕਿਉਂ ਕਰਨਾ। ਇਹ ਕਰਕੇ ਰੱਬ ਦਾ ਦੋਨੋਂ ਟਾਈਮ ਸ਼ੁਕਰਾਨਾ ਕਰੀਦਾ, ਦਾਤਿਆ ਜੋ ਤੂੰ ਕੀਤਾ ਬੜਾ ਚੰਗਾ ਕੀਤਾ, ਜੋ ਕਰ ਰਿਹਾ ਉਹ ਵੀ ਚੰਗਾ ਕਰੇਗਾ, ਕੀ ਕਰੇਗਾ ਉਹ ਵੀ ਚੰਗਾ ਕਰੇਗਾ। ਬਹੁਤ ਅੱਛਾ ਲੱਗਾ ਤੁਹਾਡੇ ਪੈਸੇ ਦੇ ਸਵਾਲ ਤੋਂ, ਮੈਂ ਬਹੁਤ ਅੱਛਾ ਲੱਗਾ ਤੁਹਾਡੇ ਨਾਲ ਗੱਲ ਕਰਕੇ, ਬਹੁਤ ਤੁਹਾਡੀ ਗੱਲਬਾਤ ਇੰਸਪਾਇਰਿੰਗ ਆ। ਕਿਸ ਤਰ੍ਹਾਂ ਕਰਤਾਰਪੁਰ ਕੋਰੀਡੋਰ ਦਾ ਜਦੋਂ ਉਸ ਵੇਲੇ ਤੁਸੀਂ ਉਹ ਪ੍ਰੋਸੈਸ ਸਾਂਭਿਆ, ਜਦੋਂ ਕਿ ਅਜੇ ਕਰਤਾਰਪੁਰ ਲਾਂਘਾ ਬਣਨ ਤੋਂ ਪਹਿਲਾਂ, ਮਤਲਬ ਉਹ ਫੇਜ਼ ਜ਼ਿਆਦਾ ਇੰਪੋਰਟੈਂਟ ਹੁੰਦੀ ਜਿਹੜੀ ਤੁਸੀਂ ਐਗਜ਼ੀਕਿਊਟ ਕੀਤੀ? ਉਹ ਜੀ ਬਹੁਤ, ਇਹ ਤਾਂ ਤੁਹਾਨੂੰ ਮੈਂ ਦੱਸਣ ਦਿਆਂ, ਤੁਸੀਂ ਸਵਾਲ ਪਹਿਲਾਂ ਕੀਤਾ ਸੀ ਉਹਦੇ ਨਾਲ ਹੀ ਥੋੜ੍ਹਾ ਲਿੰਕ ਰਿਹਾ। ਹਾਂਜੀ, ਜਿਹੜਾ ਤੁਸੀਂ ਪੈਸੇ ਵੱਲੋਂ ਗੱਲ ਕੀਤੀ ਸੀ, ਹਾਂਜੀ ਦਿਲ ਚਾਹੀ ਤੁਹਾਨੂੰ ਮੈਂ ਕਹਿ ਦੇਵਾਂ, ਹਾਂਜੀ ਇਹ ਜੋ ਫੋਰਸ ਆ, ਹਾਂਜੀ ਮੇਰਾ ਖਿਆਲ ਆ ਜਿੰਨੀ ਉਹਦੀ ਟਫ ਡਿਊਟੀ ਆ, ਹਾਂਜੀ ਇਸ ਨੂੰ ਵੇਂਹਦਿਆਂ ਹੋਇਆਂ ਸਾਡੀ ਸੈਂਟਰਲ ਗੌਰਮੈਂਟ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ। ਅੱਛਾ ਜੀ, ਆਰਮੀ ਦੇ ਬਰਾਬਰ ਰੋਲ ਅੱਜ BSF ਦਾ ਹੈ। ਪਹਿਲੀ ਗੋਲੀ ਆਉਂਦੀ ਹੈ, ਲੜਾਈ ਵੀ ਆਉਂਦੀ ਆ, ਪੈਂਠ ਲੈ ਲਓ, ਪਿਛਲੇ ਲੈ ਲਓ, ਕਿਹੜੀ ਲੜਾਈ ਇਹਨੇ ਨਹੀਂ ਲੜੀ, BSF ਤੇ ਆਉਂਦੀ ਆ, ਕਿਹੜੀ ਨਹੀਂ ਲੜੀ, ਲੜੀ ਕਿਹੜੀ ਨਹੀਂ, ਇਸ ਕਰਕੇ ਕਿਉਂ ਇਹਨੂੰ ਪਿੱਛੇ ਰੱਖਿਆ ਜਾਏ। ਇਹ ਸਾਡੀ, ਮੈਂ ਤੇ ਰਿਸਪੈਕਟਡ ਪ੍ਰਾਈਮ ਮਿਨਿਸਟਰ, ਹੋਮ ਮਿਨਿਸਟਰ ਸਾਰਿਆਂ ਨੂੰ ਇਹ ਵੀ ਸੰਦੇਸ਼ਾ ਦਊਂਗਾ ਕਿ ਇਸ ਫੋਰਸ ਦੇ ਬਾਰੇ ਸੋਚਿਆ ਕਿ ਜਾਵੇ, ਜੋ ਵੀ ਆਰਮੀ ਨੂੰ ਸੁਵਿਧਾ ਨੇ ਉਹ ਸਾਰੀਆਂ, ਇਹ ਜਿੰਨੀ ਸਿਕਿਉਰਿਟੀ ਫੋਰਸ ITBP ਹੈ, ਵਿਚਾਰੇ ਕਿੱਥੇ ਟੰਗੇ ਨੇ, ਉਹ ਵੀ ਸਾਡੇ ਨਾਲ ਹੀ ਬਾਰਡਰ ਤੇ ਟੰਗੇ ਹੋ ਰਹੇ ਨੇ, SSB ਆ, ਕੋਈ ਵੀ ਸਾਰੀਆਂ ਫੋਰਸਾਂ ਜਿੰਨੀਆਂ ਹੁਣ, ਚਲ CRP ਲੈ ਲਓ ਤੁਸੀਂ, ਉਹ ਵਿਚਾਰੇ ਕੀ ਘਰ ਚ ਬੈਠੇ ਨੇ, ਉਹ ਵੀ ਦੂਜੇ ਦਿਨ ਕਦੀ ਕਿਤੇ ਕੋਈ ਮਰਨ ਡਿਆ ਹੁੰਦਾ, ਕਿਸੇ ਨੇ ਕਿਤੇ ਲਾਇਆ ਹੁੰਦਾ, ਕਿਸੇ ਨੇ ਕਿਤੇ ID ਲਾਈ ਹੁੰਦੀ ਆ। ਤੇ ਮੇਰਾ ਮਤਲਬ ਜਿਹੜੀਆਂ ਫੋਰਸਾਂ ਜਿੰਨੀਆਂ ਵੀ ਸੈਂਟਰਲ ਦੀਆਂ ਫੋਰਸਾਂ ਨੇ, ਇਹਨਾਂ ਨੂੰ ਗੌਰਮੈਂਟ ਆਫ ਇੰਡੀਆ ਨੂੰ ਆਰਮੀ ਦੀ ਤਰ੍ਹਾਂ ਸਾਰੀਆਂ ਸੁਵਿਧਾ ਦੇਣੀਆਂ ਚਾਹੀਦੀਆਂ ਨੇ। ਰੋਜ਼ ਨਾਰੇਬਾਜ਼ੀ ਅਤੇ ਇਹ ਚੀਜ਼ਾਂ ਇਹ ਖਤਮ ਹੋਣੀਆਂ ਚਾਹੀਦੀਆਂ ਹਿੰਦੁਸਤਾਨ ਦੇ ਵਿੱਚ। ਅਤੇ ਮੈਂ ਤਾਂ ਕਹੂੰਗਾ ਕਿ ਜਿਹੜੀ ਚੋਰੀ ਯਾਰੀ ਹੈ ਖਤਮ ਕਰਕੇ ਹਿੰਦੁਸਤਾਨ ਨੂੰ ਇਹ ਗੌਰਮੈਂਟ ਬੜੀ ਸਾਫ਼ ਸੁਥਰੀ ਗੌਰਮੈਂਟ ਦੇਣਾ ਚਾਹੀਦੀ ਆ, ਔਰ ਸੱਚੇ ਨੂੰ ਸੱਚਾ, ਝੂਠੇ ਨੂੰ ਝੂਠਾ ਕਹਿ ਕੇ ਗੌਰਮੈਂਟ ਨੂੰ ਇਸ ਇੰਡੀਆ ਨੂੰ ਸੁਧਾਰਨਾ ਚਾਹੀਦਾ। ਬਹੁਤ ਅੱਛੀ ਤੁਸੀਂ ਗੱਲਬਾਤ ਕੀਤੀ ਹੈਗੀ ਆ, ਬਹੁਤ ਸਾਰੇ ਦਰਸ਼ਕਾਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਸੀ ਜਿਹੜੀਆਂ ਤੁਸੀਂ ਉਹਨਾਂ ਦੇ ਨੋਟਿਸ ਵਿੱਚ ਲਿਆਂਦੀਆਂ। ਸੰਧੂ ਸਾਹਿਬ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਟਾਈਮ ਕੱਢਿਆ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਸਰ, ਥੈਂਕ ਯੂ ਵੈਰੀ ਮੱਚ। ਬਹੁਤ ਮਿਹਰਬਾਨੀ ਜੀ ਤੁਹਾਡੀ, ਜਿਹੜੀ ਤੁਸੀਂ ਅਚਾਨਕ ਆ ਕੇ ਦਵਾ ਦਵਾ ਦਰਵਾਜ਼ਾ ਖੁਲਵਾ ਲਿਆ, ਮੈਂ ਤਾਂ ਵੈਸੇ ਦੀ ਅੱਜ ਤੱਕ ਫਸਟ ਟਾਈਮ ਹੈ ਜਿਹੜਾ ਤੁਸੀਂ, ਮੈਂ ਤਾਂ ਕਦੀ ਦਿਖਾਉਣਾ ਵੀ ਨਹੀਂ ਸੀ ਚਾਹਿਆ ਅੱਜ ਤੱਕ, ਲੇਕਿਨ ਮਿਹਰਬਾਨੀ ਹੈ, ਚਲੋ ਤੁਸੀਂ, ਥੈਂਕ ਯੂ, ਥੈਂਕ ਯੂ ਸਰ, ਸੋ ਨਾਈਸ।